आज बहुत ही पवित्र दिन है। सतगुरु नानक प्रगटिया मिट्टी धुंद जग चानण हुआ। अज श्री गुरु नानक देव जी का गुरपुरब है। मैं पूरे पंजाबियों नूं इस शुभ दिहाड़े की बहुत बहुत बधाई देना। बहुत ही महत्वपूर्ण दिन है ते अज एक बधाई होर देनी है कि असी श्री चमकौर साहब विखे सिख इतिहास नूं दर्शाउंदा होया एक बहुत वड्डा म्यूजियम सिख संगतां नूं गुरु नानक नाम लेवा संगतां नूं पंजाबियां नूं समर्पित कीता है। इहदे विच 14 गैलरियां है जिहदे विच पूरे सिख इतिहास नूं फिल्माया गया है। एक बहुत खूबसूरत अजूबा बनिया जिहदा कि माननीय गवर्नर पंजाब ने अज उद्घाटन किया है। ये 2006 दे विच कैप्टन रमिंदर सिंह जी की सरकार ने शुरू किया सी। उस तो बाद श्रोमणी अकाली दल की सरकार आ गई 10 साल उन्होंने इस नूं बंद तो बंद रखिया गया लेकिन हुण जदों फिर कांग्रेस सरकार आई तां जदों मैनूं टूरिज्म ते कल्चर डिपार्टमेंट मिलिया गुरु नानक साहब का जन्मदिन 550 साल मनाया गया जिसकी पूरे देश विदेश दे शलाघा हुई। उस तो बाद इस नूं मैं फिर दिन रात लगा के आप इस नूं बनवाया। एक बहुत ही खूबसूरत चीज बनी है। कोई टिकट नहीं है। मैं समूह गुरु नानक नाम लेवा पंजाबियों नूं बेनती करना कि इहनूं देख के जाओ ताकि साडे बच्चियां नूं आउण वाली जनरेशनां नूं सिख कौम बारे सिख कौम दे गुरुआं बारे सिख कौम दीआं शहादतां बारे ते खालसा राज किस तरह स्थापित होया किस तरह बंदा सिंह बहादुर जी ने इट दी इट नाल इट बजाई वह सारा कुछ इस म्यूजियम दे विच अच्छी तरह फिल्माया गया है। तुसीं सारे जणिआं नूं मैं आमंत्रित करदा कि चमकौर साहब आके इस नूं देख के जाण। सिख इतिहास दे विच इक बहुत वड्डी अजूबा जिहड़ा बण के अज सिख संगतां नूं असीं समर्पित कीता है। इस तों अगे अज माननीय प्रधानमंत्री श्री नरेंद्र मोदी जी ने ऐलान किया है कि जिहड़े 3 काले कानून श्रोमणी अकाली दल ते बीजेपी की सरकार ने दिल्ली दे विच लेके आंदे सी अज उन्होंने वापस लेने का ऐलान किया है। ये भी कहा है कि आने वाली पार्लीमेंट दे विच ओ इन्हां कानूनां नूं वापस लेणगे। अज सिर्फ ऐलान होया वो कहंदे भी सब कुछ लुटा के होश में आए तो क्या किया। बहुत बड़ियां कीमतां किसानां नूं खेत मजदूरां नूं इन्हां बिना दे मुआवजे विच तारनियां पईआं। इह जदों ऑर्डिनेंस ही बणे सी समझ आ जाणी चाहीदी सी कि देश दे लोक इन्हां नूं स्वीकार नहीं कर रहे इह नुकसानदेह है लेकिन एक जिद करके इन्हां नूं अगे लटकाया गया। सुप्रीम कोर्ट ने इन्हां नूं रोक लगाती फिर भी इन्हां नूं लमकाया गया। आखरी अखीर तक पूरा किसानां दा मजदूरां दा लोकां दा कहिंदे भी अंत देख के जिस तरह मच्छी पत्थर चट के मुड़दी आ उस तरह मोड़ा पाया गया। जदों चोणां आ गईआं यूपी दे विच हार निश्चित हो गई किसानां दीआं शहीदियां हो गईआं ते किसान टस मस्ते नहीं होए मजदूर मारे गए
ਲੋਕਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਹੋ ਗਈ, ਟੋਲ ਪਲਾਜੇ ਬੰਦ ਹੋ ਗਏ, ਪੰਜਾਬ ਸਰਕਾਰ ਬਿਲਕੁਲ ਨਾਲ ਕਿਸਾਨਾਂ ਦੇ ਖੜ ਗਈ। ਜਦੋਂ ਕੋਈ ਚਾਰਾ ਨਾ ਚੱਲਿਆ ਤਾਂ ਹੁਣ ਇਹਨਾਂ ਨੂੰ ਵਾਪਸ ਲੈਣੇ ਪੈ ਰਹੇ ਹੈ। ਅੱਜ ਵੀ ਐਲਾਨ ਹੋਇਆ ਪਾਰਲੀਮੈਂਟ ਦੇ, ਜਦ ਤੱਕ ਵਾਪਸ ਨਹੀਂ ਹੁੰਦੇ ਉਦੋਂ ਤੱਕ ਅਸੀਂ ਦੇਖਾਂਗੇ ਆਖਰੀ ਦਮ ਤੱਕ, ਜਦ ਤੱਕ ਇਹ ਵਾਪਸ ਹੋ ਕੇ ਰੱਦ ਨਹੀਂ ਹੋ ਜਾਂਦੇ, ਕਾਨੂੰਨ ਨਹੀਂ ਰੱਦ ਹੋ ਜਾਂਦਾ ਉਹਦੇ ਵਿੱਚ ਪਾਰਲੀਮੈਂਟ ਦੇ ਵਿੱਚ, ਉਦੋਂ ਤੱਕ ਅਸੀਂ ਹੁਣ ਵਿਸ਼ਵਾਸ ਕਰਨ ਵਾਲੇ ਨਹੀਂ ਹੈ ਤੇ ਉਦੋਂ ਤੱਕ ਦੇਖਾਂਗੇ। ਨਾਲ ਨਾਲ MSP ਹੈ ਜਿਹੜੀ, ਉਹਦੀ ਵੀ ਸਾਨੂੰ ਗਰੰਟੀ ਚਾਹੀਦੀ ਹੈ। ਹੁਣ ਜਿਸ ਤਰੀਕੇ ਦੇ ਨਾਲ ਸਾਨੂੰ ਪ੍ਰੋਕਿਓਰਮੈਂਟ ਦੇ ਵਿੱਚ ਔਰ ਜਿਸ ਤਰ੍ਹਾਂ ਦੇ ਨਾਲ ਸਾਨੂੰ ਸੈਲਰਾਂ ਨੂੰ ਤੰਗ ਕੀਤਾ ਜਾਂਦਾ ਹੈ, ਵਿਸ਼ਵਾਸ ਟੁੱਟ ਗਿਆ। ਇਹਨੂੰ ਜੋੜਨ ਵਾਸਤੇ MSP ਹੈ ਜਿਹੜੀ, ਇਹਨੂੰ ਸਟੈਚੂਟਰੀ ਪ੍ਰੋਵੀਜ਼ਨਸ ਦੇ ਵਿੱਚ ਲੈ ਕੇ ਬਾਈ ਲਾਅ ਸਾਨੂੰ MSP ਮਿਲਣੀ ਚਾਹੀਦੀ ਹੈ। ਇਹ ਵੀ ਨਾਲ ਹੋਣਾ ਚਾਹੀਦਾ ਜਦੋਂ ਇਹ ਕਾਨੂੰਨ ਰੱਦ ਕਰਨ ਦਾ ਕਾਨੂੰਨ ਆਉਣਾ। ਇਹਦੀ ਜਿਹੜੀ ਸ਼ੁਰੂਆਤ ਹੈ, ਜਦੋਂ ਪ੍ਰਧਾਨ ਮੰਤਰੀ ਜੀ ਨੇ 30 ਮਈ 2019 ਨੂੰ ਸਹੁੰ ਚੱਕੀ, ਉਸੇ ਦਿਨੇ ਨੀਤੀ ਆਯੋਗ ਦਾ ਏਜੰਡਾ ਜਾਰੀ ਕਰਤਾ। 15 ਦਿਨਾਂ ਬਾਅਦ ਉਹਦੀ ਮੀਟਿੰਗ ਹੋਈ 15/6/19 ਨੂੰ। ਉਹਦੇ ਵਿੱਚ ਰੀਸਟਰਕਚਰਿੰਗ ਆਫ ਐਗਰੀਕਲਚਰ ਸੈਕਟਰ ਦਾ ਏਜੰਡਾ ਜਾਰੀ ਹੋ ਕੇ 15/6/19 ਨੂੰ ਇਹਦੀ ਨੀਂਹ ਰੱਖਤੀ ਉਹਨਾਂ ਨੇ, ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਦੇਸ਼ ਨੂੰ ਪਾੜਨ ਵਾਸਤੇ ਔਰ ਦੇਸ਼ ਦੀ ਕਿਸਾਨੀ ਨੂੰ ਡਾਊਨ ਕਰਨ ਵਾਸਤੇ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ, ਜੇ ਸਾਤੋਂ ਖੇਤੀ ਹੀ ਖੋ ਲਈ ਜੇ ਗਈ ਤਾਂ ਉਹਨਾਂ ਨੂੰ ਪਤਾ ਕਿ ਇਹਨਾਂ ਤੋਂ ਖੇਤੀ ਇਹਨਾਂ ਦੀ ਕਮਜ਼ੋਰ ਕਰ ਦਿਓ, ਇਹ ਕਮਜ਼ੋਰ ਹੋ ਜਾਣਗੇ। ਸਾਡੀ ਖੇਤੀ ਨੂੰ ਕਮਜ਼ੋਰ ਕਰਕੇ ਪੰਜਾਬ ਨੂੰ ਕਮਜ਼ੋਰ ਕਰਨ ਦੀ ਇਹ ਇੱਕ ਸੋਚੀ ਸਮਝੀ ਹੈ ਵੱਡੀ ਸਾਜ਼ਿਸ਼ ਸੀ, ਜਿਹੜੀ ਤੋਂ ਕੇਂਦਰ ਸਰਕਾਰ ਨੂੰ ਪਿੱਛੇ ਹਟਣਾ ਪਿਆ। ਤੇ ਅੱਜ ਮੈਂ ਕਿਸਾਨੀ ਸੰਘਰਸ਼ ਨੂੰ, ਕਿਸਾਨਾਂ ਦੀਆਂ ਯੂਨੀਅਨਾਂ ਨੂੰ, ਖੇਤ ਮਜ਼ਦੂਰਾਂ ਦੀਆਂ ਯੂਨੀਅਨਾਂ ਨੂੰ, ਪੰਜਾਬ ਔਰ ਹਿੰਦੁਸਤਾਨ ਦੇ ਲੋਕਾਂ ਨੂੰ, ਡੈਮੋਕ੍ਰੈਟਿਕ ਸਿਸਟਮ ਨੂੰ ਸ਼ਾਬਾਸ਼ੀ ਦੇਣਾ ਚਾਹੁੰਦਾ ਕਿ ਲੋਕਤੰਤਰ ਦੇ ਵਿੱਚ, ਲੋਕਤੰਤਰ ਦੀ ਜਿੱਤ ਹੋਈ ਹੈ, ਲੋਕਾਂ ਦੀ ਜਿੱਤ ਹੋਈ ਹੈ, ਕਿਸਾਨੀ ਸੰਘਰਸ਼ ਦੀ ਜਿੱਤ ਹੋਈ ਹੈ, ਸੰਯੁਕਤ ਮੋਰਚੇ ਦੀ ਜਿੱਤ ਹੋਈ ਹੈ, ਖੇਤ ਮਜ਼ਦੂਰ ਦੀ ਜਿੱਤ ਹੋਈ ਹੈ, ਦੇਸ਼ ਦੇ ਹਰ ਨਾਗਰਿਕ ਦੀ ਜਿੱਤ ਹੋਈ ਹੈ। ਤੇ ਸੱਚਾਈ ਨਿੱਤਰ ਕੇ ਉੱਪਰ ਆਈ ਹੈ। ਜਿਹੜੇ ਲੋਕ ਡਿਸਟਰਬ ਕਰਨਾ ਚਾਹੁੰਦੇ ਸੀ, ਪਾੜੇ ਪਾਉਣਾ ਚਾਹੁੰਦੇ ਸੀ, ਵੋਟਾਂ ਦੀ ਰਾਜਨੀਤੀ ਕਰਦੇ, ਉਹਨਾਂ ਨੂੰ ਪਿੱਛੇ ਹਟਣਾ ਪਿਆ। ਲੇਕਿਨ ਦੇਰ ਆਏ ਦੋਸਤ ਆਏ, ਇਹ ਜਿਹੜਾ ਕੁਛ, ਇਸ ਦੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਆਪਣੇ ਆਪ ਨਹੀਂ ਹੋਇਆ, ਸ਼੍ਰੋਮਣੀ ਅਕਾਲੀ ਦਲ ਨੇ ਮੋਢਾ ਦਿੱਤਾ, ਉਹਨਾਂ ਨੂੰ ਇਹ ਵਿਸ਼ਵਾਸ ਦਵਾਤਾ ਕਿ ਜੀ ਕਿਸਾਨੀ ਸਾਡੇ ਨਾਲ ਹੈ ਤੇ ਅਸੀਂ ਤੁਹਾਡੇ ਨਾਲ ਹੈ, ਸਾਡੀ ਮਿਨਿਸਟਰੀ ਹਰੀ ਰਹੇ। ਕਦੇ ਇਹ ਕਾਨੂੰਨ ਨਹੀਂ ਆਣੇ ਸੀ ਜੇ ਪੰਜਾਬ ਔਰ ਦੇਸ਼ ਦੀ ਕਿਸਾਨੀ ਦੇ ਨਾਮ ਤੇ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਮੋਢਾ ਨਾ ਦਿੰਦਾ। ਇਹ ਉਹਨਾਂ ਨੇ ਆਪਣਾ ਮੋਢਾ ਦਿੱਤਾ, ਅਗਲੇ ਨੇ ਬੰਦੂਕ ਧਰੀ। ਲੇਕਿਨ ਜਦੋਂ ਕਿਸਾਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਘਰ ਰੋਕ ਲਿਆ, ਚਾਰੇ ਪਾਸੇ ਤੇ ਨਿਕਲਣਾ ਬੰਦ ਹੋ ਗਿਆ, ਇੱਕ ਕਿਸਾਨ ਦੀ ਉੱਥੇ ਸ਼ਹੀਦੀ ਹੋ ਗਈ, ਚਾਰਾ ਨਾ ਚੱਲਿਆ, ਪੰਜਾਬ 'ਚ ਵੜਨਾ ਬੰਦ ਕਰਤਾ ਇਹਨਾਂ ਦਾ। ਹਾਲਾਂਕਿ 3 ਪ੍ਰੈਸ ਕਾਨਫਰੰਸਾਂ ਬੀਬੀ ਜੀ ਨੇ ਕਰੀਆਂ, ਅਗਲੇ ਦਿਨ ਇੱਕ ਐਮਰਜੈਂਸੀ ਪ੍ਰੈਸ ਕਾਨਫਰੰਸ ਬੁਲਾ ਕੇ ਸੁਖਬੀਰ ਸਿੰਘ ਬਾਦਲ ਨੇ ਪੂਰੇ ਸੋਲੇ ਗਾਏ ਕਿ ਜੀ ਇਹ ਕਾਨੂੰਨ ਬਹੁਤ ਵਧੀਆ ਹੈ, ਇਹ ਰਹਿਣੇ ਚਾਹੀਦੇ ਹੈ, ਤੁਹਾਨੂੰ ਸਮਝ ਨਹੀਂ ਆ ਰਹੀ, ਤੁਸੀਂ ਕਿਸਾਨੋਂ ਸਮਝੋ। ਇੱਥੇ ਤੱਕ ਕਿ ਪ੍ਰਕਾਸ਼ ਸਿੰਘ ਬਾਦਲ ਬਜ਼ੁਰਗ ਹੋਣ ਦੇ ਬਾਵਜੂਦ ਵੀ ਉਹਨਾਂ ਤੋਂ ਵੀ ਇੱਕ ਪ੍ਰੈਸ ਕਾਨਫਰੰਸ ਕਰਾ ਕੇ ਉਹਨਾਂ ਤੋਂ ਵੀ ਬਿਆਨ ਦਵਾ ਦਿੱਤਾ ਗਿਆ ਕਿ ਜੀ ਇਹ ਕਾਨੂੰਨ ਚੰਗੇ ਹੈ। ਜਦ ਕਿਸਾਨਾਂ ਨੇ ਚਾਰੇ ਪਾਸੇ ਤੇ ਰੋਕ ਲਏ, ਇਹਨਾਂ ਨੇ ਵਾਪਸ ਲਏ ਆਪਣੇ ਆਪ ਨੂੰ, ਉੱਥੇ ਤੇ ਨਿਕਲ ਕੇ ਆਏ ਮਿਨਿਸਟਰੀ ਚੋਂ। ਲੇਕਿਨ ਅੱਜ ਵੀ ਮੈਨੂੰ ਇਹਨਾਂ ਦੇ ਸਮਝੌਤੇ ਦਿਖ ਰਹੇ, ਅੱਜ ਵੀ ਇਹੀ ਕਹਿੰਦੇ ਕਿ ਜਦ ਤੱਕ ਕਾਨੂੰਨ ਵਾਪਸ ਨਹੀਂ ਲੈਂਦੇ ਜਦ ਤੱਕ ਅਸੀਂ ਵੱਖਰੇ ਹਾਂ। ਇਹਦਾ ਮਤਲਬ ਹੈ ਸਾਜ਼ਿਸ਼ ਕਈ ਪਾਸੇ ਤੋਂ ਹੋਈ ਹੈ ਤੇ ਕਈ ਪਾਸੇ ਇਹਨਾਂ ਦੇ ਨਾਲ ਰਲ ਕੇ ਅੱਗੇ ਨੂੰ ਵੀ ਪੰਜਾਬ ਦਾ ਨੁਕਸਾਨ ਕਰ ਸਕਦੇ ਹੈ। ਇਸ ਲਈ ਮੈਂ ਆਮ ਆਦਮੀ ਵਾਲਿਆਂ ਨੂੰ ਬੇਨਤੀ ਕਰਨਾ ਚਾਹੁੰਦਾ
कि तुसी आज भी सोले गाते के जी एक कानून रद्द होए है इहदे च इन्ने बंदे मर गए है होया होया तुसी तां भाई आप इहना एक कानून नूं इहना जो जिहड़ा सब तों खतरनाक कानून है फार्मर्स प्रोड्यूस ट्रेड एंड कॉमर्स प्रमोशन एंड फैसिलिटेशन एक्ट 2020 ਉਹਦੀ ਨੋਟੀਫਿਕੇਸ਼ਨ ਉਹਨੂੰ ਲਾਗੂ ਦਿੱਲੀ ਦੇ ਵਿੱਚ ਕੀਤਾ ਗਿਆ ਕੇਜਰੀਵਾਲ ਜੀ ਵੱਲੋਂ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕੇਂਦਰ ਸਰਕਾਰ ਨੇ ਰੱਦ ਕਰਨ ਦਾ ਐਲਾਨ ਕਰਤਾ ਹੈ ਕਿਰਪਾ ਤੁਸੀਂ ਵੀ ਕਰੋ ਇਸ ਤੋਂ ਪਹਿਲਾਂ ਕਿ ਪਾਰਲੀਮੈਂਟ ਬੁਲਾ ਕੇ ਨਰਿੰਦਰ ਮੋਦੀ ਜੀ ਨੂੰ ਰੱਦ ਕਰਨ ਆਪਣੇ ਉੱਪਰੋਂ ਕਾਲਖ ਲਾ ਲਓ ਤੇ ਨੋਟੀਫਿਕੇਸ਼ਨ ਰੱਦ ਕਰਕੇ ਇਹਨਾਂ ਨੂੰ ਰੱਦ ਕਰ ਦਿਓ ਜਿਹੜਾ ਤੁਸੀਂ ਕੀਤਾ ਹੋਇਆ ਇਹ ਕਾਨੂੰਨ ਤਾਂ ਆਮ ਆਦਮੀ ਪਾਰਟੀ ਨੇ ਵੀ ਫੈਸਿਲੀਟੇਟ ਕੀਤੇ ਉਹਨਾਂ ਨੇ ਨੋਟੀਫਿਕੇਸ਼ਨ ਕਰਕੇ ਦਿੱਲੀ ਦੇ ਵਿੱਚ ਲਾਗੂ ਕੀਤੇ ਹੈ ਤੇ ਇੱਥੇ ਆ ਕੇ ਕਹਿੰਦੇ ਜੀ ਅਸੀਂ ਇਹਨਾਂ ਕਾਨੂੰਨਾਂ ਦੇ ਖਿਲਾਫ ਵੋਟਾਂ ਲੈਣੀਆਂ ਕਿਸਾਨਾਂ ਦੀਆਂ ਦਿੱਲੀ ਦੇ ਵਿੱਚ ਕਿਸਾਨਾਂ ਨੂੰ ਪਾਣੀ ਫ੍ਰੀ ਨਹੀਂ ਦਿੰਦੇ ਬਿਜਲੀ ਫ੍ਰੀ ਨਹੀਂ ਦਿੰਦੇ ਇੱਥੇ ਆ ਕੇ ਕਹਿੰਦੇ ਅਸੀਂ ਵੋਟਾਂ ਲੈਣੀਆਂ ਲੇਕਿਨ ਮੈਂ ਕਹਿੰਦਾ ਇਹਨਾਂ ਤੋਂ ਵੋਟਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਇਹ ਰਾਜਨੀਤਿਕ ਗੱਲ ਨਹੀਂ ਹੈ ਇਹ ਸਮਾਜ ਔਰ ਦੇਸ਼ ਦੀ ਏਕਤਾ ਅਖੰਡਤਾ ਔਰ ਕਿਸਾਨੀ ਜਿਹੜਾ ਕਿ ਸਾਡਾ ਅੰਦਾਤ ਹੈ ਉਸਨੂੰ ਭਖਾਰੀ ਬਣਾਉਣ ਦੀ ਜਿਹੜੀ ਸੋਚ ਹੈ ਉਸ ਦੇ ਖਿਲਾਫ ਇਹ ਸੰਘਰਸ਼ ਜਿਹੜਾ ਹੋਇਆ ਸੰਯੁਕਤ ਮੋਰਚਾ ਦਾ ਅੱਜ ਉਸ ਦੀ ਜਿੱਤ ਹੋਈ ਹੈ ਮੈਂ ਸੰਯੁਕਤ ਮੋਰਚਾ ਨੂੰ ਖੇਤ ਮਜ਼ਦੂਰਾਂ ਨੂੰ ਕਿਸਾਨਾਂ ਨੂੰ ਪੰਜਾਬ ਦੇ ਲੋਕਾਂ ਨੂੰ ਦੇਸ਼ ਦੇ ਲੋਕਾਂ ਨੂੰ ਡੈਮੋਕ੍ਰੈਟਿਕ ਸਿਸਟਮ ਨੂੰ ਵਧਾਈ ਦਿੰਦਾ ਜਿਹੜਾ ਕਿ ਇਹ ਕਾਨੂੰਨ ਵਾਪਸ ਲੈ ਗਏ ਹੈ ਵਾਪਸ ਅਜੇ ਹੋਣੇ ਹੈ ਜਦ ਤੱਕ ਇਹ ਵਾਪਸ ਨਹੀਂ ਹੁੰਦੇ ਸਾਨੂੰ ਪਹਿਰਾ ਦੇਣ ਦੀ ਲੋੜ ਹੈ ਸਾਨੂੰ ਚਕੰਨੇ ਰਹਿਣ ਦੀ ਲੋੜ ਹੈ ਇਹ ਨਾ ਹੋਣ ਕਿ ਜੇ ਲੱਡੂ ਮੁੱਕ ਗਏ ਯਾਰ ਨੇ ਟੁੱਟ ਗਏ ਭੈੜੀ ਵਾਲੀ ਲੱਡੂਆਂ ਦੀ ਵੋਟਾਂ ਤੱਕ ਸੀਮਤ ਨਾ ਰਹਿਣ ਇਹ ਲੋਕ ਇਹ ਕਾਨੂੰਨ ਵਾਪਸ ਦਵਾਉਣੇ ਹੈ ਤੇ MSP ਜਿਹੜਾ ਉਹ ਕਾਨੂੰਨ ਦੇ ਰੂਪ ਵਿੱਚ ਮਿਲੇ ਤੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਰਕਾਰ ਪੰਜਾਬ ਦੇ ਵਿੱਚ ਕਿਸਾਨ ਹਿਤੈਸ਼ੀ ਹੈ ਮਜ਼ਦੂਰ ਹਿਤੈਸ਼ੀ ਹੈ ਹਰ ਵਰਗ ਦੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ ਤੇ ਜਿਹੜੇ ਕਿਸਾਨ ਮੈਂ ਪਹਿਲਾਂ ਐਲਾਨ ਕਰ ਚੁੱਕਿਆ ਇਹਦੇ ਵਿੱਚ ਸੰਘਰਸ਼ ਦੇ ਵਿੱਚ ਸ਼ਹੀਦ ਹੋਏ ਹੈ ਇਹ ਕੋਈ ਮੈਂ ਅੱਜ ਨਹੀਂ ਕਹਿ ਰਿਹਾ ਮੈਂ ਪਹਿਲੇ ਦਿਨ ਤੋਂ ਕਹਿ ਰਿਹਾ ਤੇ ਅਸੀਂ ਦੇ ਵੀ ਰਹੇ ਨੌਕਰੀਆਂ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਇੱਕ ਪਰਿਵਾਰ ਨੂੰ ਨੌਕਰੀ ਦੇ ਰਹੇ ਦਵਾਂਗੇ ਤੇ ਨਾਲ ਨਾਲ ਇੱਕ ਮੈਮੋਰੀਅਲ ਇਸ ਸੰਘਰਸ਼ ਦੇ ਨਾਮ ਤੇ ਕਿਸਾਨ ਯੂਨੀਅਨ ਜਿਸ ਤਰ੍ਹਾਂ ਉਹਦਾ ਨਾਮ ਦੱਸਣਗੇ ਅਸੀਂ ਇੱਕ ਪੰਜਾਬ ਦੇ ਵਿੱਚ ਢੁੱਕਵੀਂ ਜਗ੍ਹਾ ਤੇ ਵੱਡਾ ਮੈਮੋਰੀਅਲ ਇਸ ਸੰਘਰਸ਼ ਦੇ ਕਿਉਂਕਿ ਲੋਕਾਂ ਦਾ ਸੰਘਰਸ਼ ਹੈ ਆਜ਼ਾਦੀ ਤੋਂ ਬਾਅਦ ਜੇ ਕੋਈ ਵੱਡਾ ਸੰਘਰਸ਼ ਚੱਲਿਆ ਤਾਂ ਇਹ ਹੈ ਜਿਹਨੇ ਪੰਜਾਬ ਹੀ ਨਹੀਂ ਪੂਰੇ ਦੇਸ਼ ਵਿੱਚ ਡੈਮੋਕ੍ਰੈਟਿਕ ਸਿਸਟਮ ਨੂੰ ਤਕੜਾ ਕੀਤਾ ਹੈ ਡਿਕਟੇਟਰਸ਼ਿਪ ਨੂੰ ਨੱਥ ਪਾਈ ਹੈ ਡਿਕਟੇਟਰਸ਼ਿਪ ਨੂੰ ਕਿਹਾ ਕਿ ਇੱਥੇ ਤੁਹਾਡੇ ਵਾਸਤੇ ਕੋਈ ਜਗ੍ਹਾ ਨਹੀਂ ਹੈ ਇਹ ਲੋਕਾਂ ਦਾ ਰਾਜ ਹੈ ਲੋਕਾਂ ਦੇ ਮੁਤਾਬਕ ਚੱਲੇਗਾ ਤੁਸੀਂ ਇੱਕ ਤਰਫਾ ਡਿਸੀਜਨ ਨਹੀਂ ਕਰ ਸਕਦੇ ਇਹ ਨਹੀਂ ਹੈ ਕਿ ਵੋਟਾਂ ਪਾਰਲੀਮੈਂਟ 'ਚ ਪਈਆਂ ਹੀ ਨਹੀਂ ਤੁਹਾਨੂੰ ਪੂਰੀਆਂ ਤੁਸੀਂ ਕਾਨੂੰਨ ਲਾਗੂ ਕਰਤਾ ਰਾਜ ਸਭਾ 'ਚ ਵੋਟਾਂ ਪਾਈਆਂ ਹੀ ਨਹੀਂ ਕਾਨੂੰਨ ਲਾਗੂ ਕਰਤਾ ਇਸ ਤਰ੍ਹਾਂ ਨਹੀਂ ਚੱਲਣਾ ਲੋਕਾਂ ਦਾ ਹੀ ਰਾਜ ਚੱਲਣਾ ਮੁੜ ਕੇ ਦੇਸ਼ ਦੇ ਵਿੱਚ ਇੱਕ ਡੈਮੋਕ੍ਰੈਟਿਕ ਸਿਸਟਮ ਸਹੀ ਤਰੀਕੇ ਨਾਲ ਚੱਲੇ ਲੋਕਤੰਤਰ ਸਹੀ ਤਰੀਕੇ ਨਾਲ ਚੱਲੇ ਉਹ ਹੋਇਆ ਇਸ ਲਈ ਅਸੀਂ ਇਸ ਸੰਘਰਸ਼ ਦਾ ਇੱਕ ਮੈਮੋਰੀਅਲ ਪੰਜਾਬ ਦੇ ਵਿੱਚ ਬਣਾਵਾਂਗੇ ਔਰ ਵੱਡੇ ਪੱਧਰ ਦਾ ਬਣੇਗਾ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾ ਕੇ ਇਹ ਕਾਨੂੰਨਾਂ ਨੂੰ ਰੱਦ ਕੀਤਾ ਗਿਆ ਹੈ ਇਸ ਤੋਂ ਉੱਪਰ ਅਕਾਲੀ ਦਲ ਵੱਲੋਂ 2013 ਵਿੱਚ ਇਹੀ ਕਾਨੂੰਨ ਜਿਹੜੇ ਲੈ ਕੇ ਆਉਂਦੇ ਸੀ ਸਾਡੀ ਸਰਕਾਰ ਨੇ ਜਿਹੜੇ ਲੋਕਾਂ ਦੀ ਅੱਜ ਸਰਕਾਰ ਪੰਜਾਬ ਦੇ ਵਿੱਚ ਉਸ ਨੇ ਰੱਦ ਕੀਤਾ ਹੈ ਇਹਨਾਂ ਕਾਨੂੰਨਾਂ ਨੂੰ 13 ਵਾਲਾ ਕਾਨੂੰਨ ਪੰਜਾਬ ਦਾ ਵੀ ਅਸੀਂ ਰੱਦ ਕੀਤਾ ਤੇ ਅਮੈਂਡਮੈਂਟਾਂ ਉਹ ਵੀ ਲਿਆ ਜਿਹੜੀਆਂ ਕਿਤੇ ਖਿਲਾਫ ਸੀ ਸੋ ਅਸੀਂ ਉਹ ਵੀ ਕੀਤਾ ਜੋ ਪੰਜਾਬ ਸਰਕਾਰ ਵੱਲੋਂ ਗਲਤ ਕੀਤਾ ਗਿਆ ਸੀ ਕੇਂਦਰ ਦੇ ਵੀ ਕਾਨੂੰਨ ਅਸੀਂ ਰੱਦ ਕਰਨ ਵਾਸਤੇ ਰੈਗੂਲੇਸ਼ਨ ਲਿਆ ਕੇ ਇੱਕ ਆਪਣੇ ਆਪ ਨੂੰ ਵਿਧਾਨ ਸਭਾ ਚੋਂ ਨਿਰਦੇਸ਼ ਜਾਰੀ ਕਰਾਏ ਹੈ ਕਿ ਇਹ ਕਾਨੂੰਨ ਪੰਜਾਬ ਦੇ ਵਿੱਚ ਲਾਗੂ ਨਾ ਹੋਵੇ ਪੰਜਾਬ ਦਾ ਰਵੱਈਆ ਦੇਖ ਕੇ ਸਰਕਾਰ ਦਾ ਰਵੱਈਆ ਦੇਖ ਕੇ ਏਕਤਾ ਦੇਖ ਕੇ ਪਰ 3 ਦਿਨ ਪਹਿਲਾਂ ਤਾਂ ਅਜੇ ਮੇਰੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਤੇ ਉੱਥੇ ਅਸੀਂ ਪੂਰੀ ਏਕਤਾ ਦਿਖਾਈ ਹੈ ਕਿਸਾਨਾਂ ਦੇ ਨਾਲ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨੀਆਂ ਕੇਂਦਰ ਨੂੰ ਸਮਝ ਆ ਗਈ ਕਿ ਪੰਜਾਬ ਸਰਕਾਰ ਕਿਸਾਨ ਮਜ਼ਦੂਰ ਪੰਜਾਬ ਇੱਕ ਤਰਫ ਖੜਾ ਇਸ ਲਈ ਇੱਕ ਨੂੰ ਰੱਦ ਕੀਤੇ ਗਏ ਹੈ ਮੈਂ ਹੁਣ ਅੱਗੇ ਇੱਕ ਬੇਨਤੀ ਕਰਨਾ ਚਾਹੁੰਦਾ ਕਿ BSF ਦਾ ਜਿਹੜਾ ਦਾਇਰਾ ਵਧਿਆ ਇਹ ਵੀ ਵੱਡੀ ਲੜਾਈ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਲੜਨੀ ਪਏਗੀ
ਤੇ ਆਪਾਂ ਨੇ ਲੜਨੀ ਹੈ। ਇਹ ਦਾਇਰਾ ਵਾਪਸ 5 ਕਿਲੋਮੀਟਰ ਤੱਕ ਜਾਵੇ। ਇਸ ਵਾਸਤੇ ਸੰਘਰਸ਼ ਵਿੱਢਣਾ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਪਾਸ ਕਰ ਚੁੱਕੇ ਹਾਂ, ਸਾਰੀਆਂ ਪਾਰਟੀਆਂ ਦਾ ਇੱਕ ਵਫਦ ਬੁਲਾ ਕੇ ਉਹਨਾਂ ਨੂੰ ਬੇਨਤੀ ਕਰਕੇ ਡਿਸਕਸ਼ਨ ਕਰ ਚੁੱਕੇ ਹਾਂ। ਜੋ ਮਤਾ ਉਹਨਾਂ ਨੇ ਕਿਹਾ ਸੀ ਵਿਧਾਨ ਸਭਾ ਬੁਲਾ ਕੇ ਪਾਇਆ, ਹੁਣ ਇਹ ਸੰਘਰਸ਼ ਇਸ ਤੋਂ ਅੱਗੇ ਵਧਣਾ। ਇਸ ਲਈ ਮੈਂ ਕਿਸਾਨ ਯੂਨੀਅਨ ਨਾਲ ਵੀ, ਖੇਤ ਮਜ਼ਦੂਰ ਨੂੰ ਵੀ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਸ ਸੰਘਰਸ਼ ਵਾਸਤੇ ਸਾਨੂੰ ਤਿਆਰੀ ਕਰਨੀ ਪੈਣੀ ਹੈ। ਨਾਲ ਹੀ ਇਹ ਮੈਂ ਬੇਨਤੀ ਕਰਦਾ ਮੁੱਖ ਮੰਤਰੀ ਜੀ ਨੂੰ ਕਿ ਜਿੱਥੇ ਇਹ ਕੀਤਾ ਹੈ ਉੱਥੇ ਸਾਡੇ ਜਿਹੜੇ 50 ਕਿਲੋਮੀਟਰ ਵਾਲਾ ਹੈ, ਪ੍ਰਧਾਨ ਮੰਤਰੀ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਕਿ ਇਹ ਕਾਨੂੰਨਾਂ ਨੂੰ ਵਾਪਸ ਲੈ ਲਓ। ਜਿਹੜਾ ਤੁਸੀਂ ਨੋਟੀਫਿਕੇਸ਼ਨ ਕੀਤਾ ਇਹ ਗਲਤ ਹੈ, ਦੇਸ਼ ਦੇ ਫੈਡਰਲ ਸਿਸਟਮ ਦੇ ਖਿਲਾਫ ਹੈ। ਤੁਹਾਨੂੰ ਇਸ ਦਾ ਅਧਿਕਾਰ ਨਹੀਂ ਹੈ ਕਿ ਤੁਸੀਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਇੰਟਰਫੇਅਰ ਕਰੋ। ਲਾਅ ਐਂਡ ਆਰਡਰ ਪੰਜਾਬ ਦਾ ਆਪਣਾ ਅਧਿਕਾਰ ਹੈ। ਸਾਡੀ ਪੁਲਿਸ ਸਖਸ਼ਮ ਹੈ ਹਰ ਤਰੀਕੇ ਦੇ ਹਰ ਖਤਰੇ ਨੂੰ ਝੇਲਣ ਲਈ, ਔਰ ਅੱਗੇ ਵੀ ਝੇਲਦੀ ਆਈ ਹੈ। ਇਸ ਕਰਕੇ ਇਹ ਵੀ ਖਤਮ ਹੋਣੇ ਚਾਹੀਦੇ ਹੈ, ਇਹ ਜ਼ਰੂਰੀ ਹੈ। ਔਰ ਮੈਂ ਕਿਸਾਨ ਯੂਨੀਅਨ ਨੂੰ, ਸੰਯੁਕਤ ਮੋਰਚੇ ਨੂੰ ਇੱਕ ਵਾਰ ਫੇਰ ਵਧਾਈ ਦਿੰਦਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਗਿਆਰਾਂ ਗੈਲਰੀਆਂ ਹੈ, ਉਹਦੇ ਚ 7 ਦੇ ਵਿੱਚ ਫਿਲਮਾਇਆ ਗਿਆ ਹੈ, 4 ਦੇ ਵਿੱਚ ਦਰਸਾਇਆ ਗਿਆ। ਅਸੀਂ ਬੀਜੇਪੀ ਦੇ ਨਾਲ ਨਹੀਂ ਜਾਵਾਂਗੇ। ਕੈਪਟਨ ਅਮਰਿੰਦਰ ਸਿੰਘ ਦੀ ਸਟੇਟਮੈਂਟ ਆਈ ਹੈ ਕਿ ਮੈਂ ਹੁਣ ਬੀਜੇਪੀ ਦੇ ਨਾਲ 101% ਅਲਾਈਅੰਸ ਕਰਾਂਗਾ। ਇਹ ਇੱਕੋ ਥਾਲੀ ਦੇ ਚੱਟੇ ਵੱਟੇ ਆ ਸਾਰੇ। ਪਹਿਲਾਂ ਵੀ ਇਕੱਠੇ ਸੀਗੇ, ਅੱਜ ਵੀ ਇਕੱਠੇ ਆ, ਤੇ ਅੱਗੇ ਨੂੰ ਵੀ ਇਹਨਾਂ ਨੇ ਇਕੱਠੇ ਰਹਿਣਾ। ਪੰਜਾਬ ਨੂੰ ਲੁੱਟਣ ਵਿੱਚ ਸਾਰੇ ਇਕੱਠੇ ਹੋਏ। ਕਾਂਗਰਸ ਨੂੰ ਕਿੰਨਾ ਨੁਕਸਾਨ ਹੋਇਆ? ਸਾਨੂੰ ਤਾਂ ਫਾਇਦਾ ਹੋਣਾ, ਨੁਕਸਾਨ ਤਾਂ ਕਿਉਂ ਹੋਣਾ? ਸੀਐਮ ਸਾਹਿਬ ਕਿਸਾਨ ਖੁਦਕਸ਼ੀਆਂ ਕਰਕੇ ਗਏ ਆ ਜਾਂ ਕਿਸਾਨ ਸੰਘਰਸ਼ ਦੇ ਦੌਰਾਨ ਤੁਸੀਂ ਉਹਨਾਂ ਨੂੰ ਕਿਹਾ ਵੀ ਇੱਕ ਪਰਿਵਾਰ ਨੂੰ ਨੌਕਰੀ ਦੇਵਾਂਗੇ, ਸੰਘਰਸ਼ ਤਕਰੀਬਨ 1 ਸਾਲ ਚੱਲਿਆ। ਉਹ ਸਭ ਤੋਂ ਪਹਿਲਾਂ ਪੰਜਾਬ ਸਟਾਰਟ ਹੋਇਆ, ਰੇਲਾਂ ਰੋਕੀਆਂ ਗਈਆਂ, ਟਰੈਕ ਰੁਕ ਗਏ, ਬਹੁਤ ਕੁਛ ਹੋਇਆ। 1 ਸਾਲ ਤੱਕ ਪੰਜਾਬ ਦੇ ਵਿੱਚ ਕਾਰੋਬਾਰ, ਇੱਕ ਚੀਜ਼ਾਂ ਅਲੱਗ ਅਲੱਗ ਠੱਪ ਰਹੀਆਂ, ਬੰਦ ਰਹੀਆਂ, ਔਰ ਉਹਦਾ ਤੁਸੀਂ ਕਿੰਨਾ ਘਾਟ ਲੈਣ ਕਰਦੇ, ਕਿੰਨਾ ਕੁ ਪੰਜਾਬ ਨੂੰ ਤਾਂ ਨੁਕਸਾਨ ਕਰਨਾ ਪਿਆ, ਸੰਘਰਸ਼ ਤੁਹਾਡਾ ਯੋਗਦਾਨ ਪਾਇਆ ਤੇ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋਇਆ? ਤੁਹਾਡਾ ਬਿਲਕੁਲ ਅੱਛਾ ਸਵਾਲ ਹੈ, ਮੈਂ ਲਿਖ ਕੇ ਵੀ ਲਿਆਇਆ ਸੀ ਇਹ ਗੱਲ, ਮੈਂ ਅੱਜ ਬੋਲਣੀ ਹੈ ਕਿ ਕੇਂਦਰ ਸਰਕਾਰ ਜਿੰਨਾ ਨੁਕਸਾਨ ਹੋਇਆ ਸਰਕਾਰਾਂ ਦਾ ਤੇ ਕਿਸਾਨਾਂ ਦਾ, ਉਹਦਾ ਮੁਆਵਜ਼ਾ ਦੇਵੇ। ਕੇਂਦਰ ਸਰਕਾਰ ਇੱਕ ਪੈਕੇਜ ਲੈ ਕੇ ਆਵੇ, ਕਿਸਾਨਾਂ ਦੀ ਮੰਦੀ ਹਾਲਤ ਜਿਹੜੀ ਉਹਨਾਂ ਨੇ ਕੀਤੀ ਹੋਈ ਹੈ ਤੇ ਕੀਤੀ ਹੈ, ਉਹਦੇ ਵਾਸਤੇ ਇਹਨਾਂ ਦੇ ਕਰਜ਼ੇ ਮਾਫ ਕਰਨ ਦਾ, ਇਹਨਾਂ ਵਾਸਤੇ ਇੱਕ ਅੱਛਾ ਪੈਕੇਜ ਪੰਜਾਬ ਸਰਕਾਰ ਨੂੰ ਦੇਵੇ ਜਾਂ ਕਿਸਾਨਾਂ ਨੂੰ ਸਿੱਧਾ ਦੇਵੇ, ਜਿਹਦੇ ਨਾਲ ਨੁਕਸਾਨ ਦੀ ਭਰਪਾਈ ਹੋਵੇ, ਮੱਲਮਾਂ ਲਾਉਣ ਦੀ ਕੋਸ਼ਿਸ਼ ਕਰੇ। ਕਿ ਕੇਂਦਰ ਸਰਕਾਰ ਬਹੁਤ ਜ਼ਖਮ ਦਿੱਤੇ ਹੈ ਪਿਛਲੇ ਦਿਨਾਂ ਦੇ ਵਿੱਚ, ਕੋਈ ਜ਼ਰੂਰਤ ਨਹੀਂ ਸੀ ਇਸ ਸੰਘਰਸ਼ ਨੂੰ ਐਡਾ ਲੰਬਾ ਖਿੱਚਣ ਦੀ। ਉਹਨਾਂ ਨੇ ਕਿਸ ਨੀਤੀ ਦੇ ਨਾਲ ਖਿੱਚਿਆ ਇਸ ਬਾਰੇ ਮੈਂ ਨਹੀਂ ਕੁਛ ਕਹਿਣਾ ਚਾਹੁੰਦਾ, ਲੇਕਿਨ ਮੁਆਵਜ਼ਾ ਮਿਲਣਾ ਬਹੁਤ ਜ਼ਰੂਰੀ ਹੈ। ਪੰਜਾਬ ਸਰਕਾਰ ਦਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ, ਦੇਖੋ ਤਾਂ ਸਹੀ, ਚਾਰੇ ਪਾਸੇ ਨੁਕਸਾਨ ਹੀ ਨੁਕਸਾਨ। ਇਹ ਤਾਂ ਹੁਣ ਅਸੀਂ ਦੱਸਾਂਗੇ ਤੁਹਾਨੂੰ। ਸੀਐਮ ਸਾਹਿਬ ਪਾਰਲੀਮੈਂਟ ਸੈਸ਼ਨ ਨੂੰ ਲੈ ਕੇ ਕਿਸਾਨ ਹਾਲੇ ਵੀ ਕਹਿ ਰਿਹਾ ਕਿ ਅਸੀਂ ਜਾਵਾਂਗੇ ਜੱਥੇ ਲੈ ਕੇ, ਦਿੱਲੀ ਵੱਲ ਰਵਾਨਾ ਹੋਵਾਂਗੇ, ਹਾਲੇ ਵੀ ਇਸੇ ਗੱਲ ਤੇ ਅੜੇ ਹੋਏ ਨੇ। ਤੁਹਾਡੀ ਪਾਰਟੀ ਦਾ ਸਟੈਂਡ ਤੇ ਸਪੋਰਟ ਕੀ ਰਹੇਗਾ ਉਸ ਨੂੰ ਲੈ ਕੇ? ਦੇਖੋ ਸਾਡਾ ਸਰਕਾਰ ਦਾ ਵੀ ਦੱਸ ਦਿੰਦਾ, ਮੈਂ ਪਾਰਟੀ ਦਾ ਵੀ ਦੱਸ ਦਿੰਦਾ ਕਿ ਸਾਡਾ ਇੱਕ ਹੀ ਏਜੰਡਾ ਹੈ ਕਿ ਅਸੀਂ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਪੰਜਾਬ ਦੇ ਹਿੱਤਾਂ ਦੇ ਨਾਲ ਹੈ, ਜਿਵੇਂ ਉਹਨਾਂ ਦਾ ਫੈਸਲਾ ਹੋਏਗਾ ਅਸੀਂ ਉਸ ਤਰ੍ਹਾਂ ਹੀ ਨਾਲ ਖੜੇ।
ਸਾਰੀਆਂ ਸਿਆਸੀ ਪਾਰਟੀਆਂ ਨੂੰ ਲੈ ਕੇ ਕਿੱਦਾਂ ਦਾ ਸੰਘਰਸ਼ ਤੁਸੀਂ ਸੋਚ ਰਹੇ ਜੇ ਸੜਕ ਤੇ ਆਉਣ ਤੇ ਕਾਨੂੰਨੀ ਲੜਾਈ ਜਾਂ ਪ੍ਰਾਈਮ ਮਿਨਿਸਟਰ ਨੂੰ ਸਾਰੀਆਂ ਪਾਰਟੀਆਂ ਦੇ ਨਾਲ ਮਿਲ ਕੇ ਵੀ ਸਲਾਹ ਕਰਾਂਗੇ ਜੀ ਰੂਪ ਰੇਖਾ ਤਿਆਰ ਕਰਾਂਗੇ ਅਜੇ ਅਸੀਂ ਉਹਨਾਂ ਨੂੰ ਅਸੀਂ ਸੁਪਰੀਮ ਕੋਰਟ 'ਚ ਜਾ ਰਹੇ ਹਾਂ ਵਕੀਲ ਕਰ ਲਏ ਹੈ ਕੋਰਟ ਦੇ ਵਿੱਚ ਕੇਸ ਪਾ ਰਹੇ ਹੈ ਤੇ ਨਾਲ ਨਾਲ ਜੇਕਰ ਨਹੀਂ ਮੰਨਣਗੇ ਤਾਂ ਸੰਘਰਸ਼ ਦੀ ਰੂਪ ਰੇਖਾ ਤਿਆਰ ਕੀਤੀ ਜਾਏਗੀ ਬਹੁਤ।